नाम श्री वाहे गुरु साहिब जी। सात नाम श्री वाहे गुरु साहिब जी। सात नाम श्री वाहे गुरु साहिब जी। सात नाम श्री वाहे। वाहेगुरु जी का खालसा, वाहेगुरु जी की फतेह। टर्मन ट्रैवल दी स्पिरिचुअल जर्नी यात्रा श्री गुरु तेग बहादुर साहब देखने वाली हैं सारिया संगतों को प्यार भरी सत श्रीकाल। अज शुरुआत असी कर रहे हैं गोविंदवाल साहब तो जान वास्ते खेमकरण, तो अद विचकार असी खलोते है खेमकरण इतों 40 किलोमीटर की दूरी पर है, तो जे असी गोविंदवाल साहब तो देखिए तो 80 किलोमीटर की दूरी, अमृतसर तो 64 किलोमीटर की दूरी पर है, तो दिल्ली तो 474 किलोमीटर। उत्थे वो गुरद्वारा साहब है जिथे धन धन श्री गुरु तेग बहादुर साहब जी की चरण छो प्राप्त है। आओ तुसी भी चलो साढ़े नाल पंजाब की इस ठंड में इस यात्रा का आनंद माणो। वाहेगुरु जी का खालसा, वाहेगुरु जी की फतेह। जिस दी सिफत इलाही है ओनो भी पातशाही है, जेड़ा हिंद दी चादर है ओ मेरा तेग बहादुर है। खेमकरण शहर इस स्थान तो थोड़ी दूर रह गया, तो उत्थे पहुँचने तो पहले आओ तुहानू थोड़ा जा उहदा इतिहास भी दसने हैगे। खेमकरण जिहड़े पुराने लोग ने उन्होंने तो पता हैगा कि सन 1965 की जंग दे विच मुख केंद्र सीगा, जिहदे विच पाकिस्तान दीआं फौजां पैदल राहीं अपने टैंकां नूं लै के हमला कर रहीआं सी इंडिया दे उत्ते, ते जिहदा कि मूँह तोड़ जवाब दिता गया सीगा। तो खेमकरण की जिहड़ी जंग है वह काफ़ी मशहूर सीगी। नाल जिहड़े स्थान ते असीं हुण जा रहे हैगे आ जिथे गुरद्वारा साहब सुशोभित ने, उत्थों पाकिस्तान का जो इंटरनेशनल बॉर्डर है जिथे तारा लगिया हुई ने वो तकरीबन 4 किलोमीटर की दूरी पर है, तो पाकिस्तान का जो नियरेस्ट शहर जोड़ा है कसूर वो 8 किलोमीटर है टोटल। किसी टाइम के उत्ते खेमकरण जोड़ा सी पाकिस्तान का हिस्सा होंदा सीगा, तो 47 की वंड तो बाद फिर इंडिया विच आ गया। अज भी इस शहर के अंदर आर्किटेक्चर जोड़ा है वो पाकिस्तान के नाल मिलता जुलता है, काफ़ी देखने को मिलता है, कोशिश करांगे तुहानू वो भी दिखावांगे। तद तक तुसी साडे नाल बने रहो। उजले पर पर शकिए उजले पर शकिए दी ये अमृत दा सागर है। दी सिफत इलाही है ओ नवी पातशाही है, जेड़ा हिंद दी चादर है ओ मेरा तेग बहादुर है। तरन तारण तो बाद गोविंदवाल साहब, तो गोविंदवाल साहब तो खेमकरण, जिस स्थान पर गुरु साहब भाई मूलचंद जी दे सुपुत्र रघुपत राय की बेनती दे उत्ते पहुँचते ने, वो स्थान सी खेमकरण, जिस स्थान पर असी इस वक्त खलोते है। मेरे पिछे तुसी दर्शन कर रहे हो सोहने जे गुरद्वारा साहब दे जिहदा नाँ है गुरद्वारा श्री गुरसर साहब जी। यह सोहना सुंदर स्थान, इतिहासिक स्थान जिथे मेरे गुरु धन धन श्री गुरु तेग बहादुर साहब जी की चरण छो प्राप्त है। खेमकरण इस शहर का नाँ इत्थे दे राय बहादुर बिधी चंद के पुत्र खेमकरण के नाँ तो पिया। आओ सब तो पहले अंदर चलने गुरद्वारा साहब के दर्शन करने हैं, फिर आप जी ने इत्थे दा पूरा इतिहास दसने हैं। वाहे गुरु, वाहे गुरु।
ਗੁਰੂ ਘਰ ਨਾਲ ਜੁੜੇ ਹੋਏ ਭਾਈ ਮੂਲ ਚੰਦ ਜੀ ਦੇ ਪੁੱਤਰ ਭਾਈ ਰਘੁਬਤ ਰਾਏ ਜੀ ਦੀ ਮੁਲਾਕਾਤ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਗੋਬਿੰਦਵਾਲ ਸਾਹਿਬ ਵਿੱਚ ਹੁੰਦੀ ਹੈ। ਉਹਨਾਂ ਦੀ ਬੇਨਤੀ ਸੁਣ ਗੁਰੂ ਸਾਹਿਬ ਇਸ ਪਾਵਨ ਧਰਤੀ 'ਤੇ ਆਉਂਦੇ ਨੇ। ਇਸੀ ਥਾਂ ਦੇ ਉੱਤੇ ਰਘੁਬਤ ਰਾਏ ਜੀ ਨੇ ਗੁਰੂ ਸਾਹਿਬ ਨੂੰ ਇੱਕ ਘੋੜੀ ਉਹਨਾਂ ਦੀ ਯਾਤਰਾ ਵਾਸਤੇ ਭੇਟ ਕੀਤੀ, ਨਾਲ ਉਹਨਾਂ ਦੇ ਚਰਨਾਂ ਦੇ ਵਿੱਚ 500 ਮੋਹਰਾਂ ਰੱਖੀਆਂ। ਇਤਿਹਾਸ ਦੱਸਦਾ ਹੈਗਾ ਕਿ ਇੱਥੇ ਹੋਰ ਦੋ ਗੁਰਸਿੱਖ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇ। ਉਹ ਸਿੱਖ ਸਨ ਭਾਈ ਚੈਨ ਜੀ ਅਤੇ ਭਾਈ ਤਿੰਗਾਣਾ ਜੀ। ਉਹਨਾਂ ਦੇ ਵੀ ਦੋ ਗੁਰਦੁਆਰਾ ਸਾਹਿਬ ਇੱਥੇ ਸੁਸ਼ੋਭਿਤ ਨੇ। ਆਪ ਜੀ ਨੂੰ ਉੱਥੇ ਲਿਜਾ ਕੇ ਉਹਨਾਂ ਦਾ ਵੀ ਇਤਿਹਾਸ ਦੱਸਾਂਗੇ। ਇਤਿਹਾਸ ਇਹ ਵੀ ਦੱਸਦਾ ਹੈਗਾ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਇੱਥੇ 15 ਦਿਨ ਤੱਕ ਰਹੇ। ਉਹਨਾਂ ਨੂੰ ਮਿਲਣ ਵਾਸਤੇ ਰੋਜ਼ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਸੀਗੀਆਂ। ਰੋਜ਼ ਨਾਮ ਬਾਣੀ ਦਾ ਇੱਥੇ ਪਾਠ ਹੁੰਦਾ ਸੀਗਾ। ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਖੇਮਕਰਨ ਤੋਂ ਤਕਰੀਬਨ 2 ਕਿਲੋਮੀਟਰ ਦੀ ਦੂਰੀ 'ਤੇ ਵਸਿਆ ਹੋਇਆ ਸਥਾਨ ਜਿੱਥੇ ਅਸੀਂ ਇਸ ਵਕਤ ਖਲੋਤੇ ਹੈਗੇ ਹਾਂ, ਇਹਨੂੰ ਗੁਰਦੁਆਰਾ ਸ਼੍ਰੀ ਤਿੰਗਾਣਾ ਸਾਹਿਬ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਭਾਈ ਤਿੰਗਾਣਾ ਜੀ ਗੁਰੂ ਘਰ ਨੂੰ ਮੰਨਣ ਵਾਲੇ ਅਤੇ ਗੁਰੂ ਘਰ ਨਾਲ ਜੁੜੇ ਹੋਏ ਇਨਸਾਨ ਸੀ। ਜਿਵੇਂ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲਣ ਵਾਸਤੇ ਪਹੁੰਚਦੇ ਨੇ ਅਤੇ ਨਾਲ ਬੇਨਤੀ ਕਰਦੇ ਨੇ ਕਿ ਜਦੋਂ ਵੀ ਮੈਂ ਸਵਾਸ ਛੱਡਾਂ ਤਾਂ ਆਪ ਜੀ ਮੈਨੂੰ ਦਰਸ਼ਨ ਜ਼ਰੂਰ ਦਿਓ। ਅਤੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਕਿ ਭਾਈ ਤਿੰਗਾਣਾ ਜੀ ਕੌਣ ਅੱਗੇ ਅਤੇ ਕੌਣ ਪਿੱਛੇ, ਹੋ ਸਕਦਾ ਹੈ ਕਿ ਮੈਂ ਹੀ ਆਪ ਤੋਂ ਪਹਿਲੇ ਸਵਾਸ ਤਿਆਗ ਦੇਵਾਂ। ਅਤੇ ਨਾਲ ਬਾਣੀ ਚਾਰਦੇ ਨੇ, ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨ ਕੋ ਲਾਗੇ ਠਨਕਾ, ਅਰਥਾਤ ਇਸ ਮਿੱਟੀ ਰੂਪੀ ਸਰੀਰ ਦਾ ਕੀ ਭਰੋਸਾ, ਇਹ ਤਾਂ ਪਲ ਪਲ ਵਿੱਚ ਮਿਟਿਆ ਜਾ ਰਿਹਾ ਹੈ। ਗੁਰੂ ਨੂੰ ਪਾਉਣ ਲਈ ਹਰ ਨਾਮ ਤੋਂ ਚੰਗਾ ਹੋਰ ਕੋਈ ਉਪਾਅ ਨਹੀਂ। ਅਤੇ ਭਾਈ ਤਿੰਗਾਣਾ ਜੀ ਬੇਨਤੀ ਕਰਦੇ ਨੇ ਕਿ ਪਾਤਸ਼ਾਹ ਜੀਓ, ਜੇ ਤੁਸੀਂ ਮੇਰੇ ਤੋਂ ਪਹਿਲੇ ਸਵਾਸ ਤਿਆਗੋ ਤਾਂ ਮੇਰੇ 'ਤੇ ਇੰਨੀ ਕਿਰਪਾ ਕਰੋ ਕਿ ਮੈਂ ਵੀ ਉਸ ਵਕਤ ਸਵਾਸ ਤਿਆਗ ਸਕਾਂ। ਅਤੇ ਇਸ ਤਰ੍ਹਾਂ ਹੀ ਹੋਇਆ। 11 ਵਰ੍ਹਿਆਂ ਬਾਅਦ ਜਿਸ ਵਕਤ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਵਿੱਚ ਜਾ ਕੇ ਚਾਂਦਨੀ ਚੌਕ ਵਿੱਚ ਆਪਣੀ ਸ਼ਹਾਦਤ ਦਿੱਤੀ, ਉਸੀ ਸਮੇਂ ਭਾਈ ਤਿੰਗਾਣਾ ਜੀ ਵੀ ਅਸੀਂ ਸਥਾਨ ਦੇ ਉੱਤੇ ਚਾਦਰ ਓੜ ਕੇ ਉਹਨਾਂ ਨੇ ਆਪਣੇ ਸਵਾਸ ਤਿਆਗ ਦਿੱਤੇ। ਅਤੇ ਸੰਗਤਾਂ ਨੂੰ ਪਤਾ ਲੱਗ ਗਿਆ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜੋਤੀ ਜੋਤ ਸਮਾ ਗਏ ਨੇ। ਅਸੀਂ ਸਥਾਨ 'ਤੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ, ਜਿਸ ਸਥਾਨ 'ਤੇ ਅਸੀਂ ਖਲੋਤੇ ਹੋਏ ਹਾਂ ਅਤੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿਹਨੂੰ ਕਿ ਗੁਰਦੁਆਰਾ ਸ਼੍ਰੀ ਤਿੰਗਾਣਾ ਸਾਹਿਬ ਦੇ ਨਾਂ 'ਤੇ ਜਾਣਿਆ ਜਾਂਦਾ ਹੈ। ਆਓ ਚਲੋ ਤੁਸੀਂ ਸਾਨੂੰ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ, ਅਤੇ ਗਿਆਨੀ ਜੀ ਕੋਲ ਵੀ ਇੱਥੇ ਦਾ ਥੋੜ੍ਹਾ ਬਹੁਤ ਇਤਿਹਾਸ ਪੁੱਛਦੇ ਹਾਂ। ਜਾਗਲੇ ਹੋਰੇ ਮਨ ਜਾਗਲੇ ਹੋ, ਜਾਗਲੇ ਹੋਰੇ ਮਨ ਜਾਗਲੇ ਹੋ, ਕਹਾਂ ਗਾਫਲ ਸੋਇਆ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਓ ਸੰਗ ਹੀ ਸੋ ਵੀ ਸੰਗ ਨਾ ਹੋਇਆ, ਜੋ ਤਨ ਉਪਜਿਓ ਸੰਗ ਹੀ ਸੋ ਵੀ ਸੰਗ ਨਾ ਹੋਇਆ, ਜਾਗਲੇ ਹੋਰੇ ਮਨ ਜਾਗਲੇ ਹੋ, ਜਾਗਲੇ ਹੋਰੇ ਮਨ ਜਾਗਲੇ ਹੋ, ਮਾਤ ਪਿਤਾ ਸੁਤ ਬੰਧ ਜਨ ਹਿਤ ਜਾਸਿਓ ਕੀ ਨਾ, ਮਾਤ ਪਿਤਾ ਸੁਤ ਬੰਧ ਜਨ ਹਿਤ ਜਾਸਿਓ ਕੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਤਿੰਗਾਣਾ ਸਾਹਿਬ ਜੀ। ਆਪ ਜੀ ਦੇ ਜੀਵਨ ਕਾਲ ਦੇ ਵਿੱਚ ਬੜੇ ਪੁੱਜੇ ਸਾਧੂ ਰਹੇ ਨੇ। ਇਹਨਾਂ ਦਾ ਅਸਲੀ ਨਾਮ ਬਾਬਾ ਰਤਨ ਚੰਦ ਜੀ ਹੈ। ਤਿੰਗਾਣਾ ਨਾਮ ਇਹਨਾਂ ਦਾ ਜਿਹੜਾ ਹੈ, ਇਹ ਦੁਨੀਆ ਦੇ ਵਿੱਚ ਵਿਚਰਦੇ ਸੀ ਲੋਕ ਇਹਨਾਂ ਦੀ ਉਸ ਟਾਈਮ 'ਤੇ ਹੀ,
सुखना सुख दे ही महाराज साडा आ कार्ज हो जाए असीं तुहाडे आ भेटा देवांगे। इस तरह विचरदिआं जिहड़ा गृहस्थी बंदा है उन्हां दा कार्ज हो जाणा, उन्हां नूं चेता भुल जाणा, फिर इन्हां फिरदे तुरदे फिर चले जाणा उन्हां दे कोले, आखणा गुरमुखा तेरा कार्ज हो गया, साडा चेता भुला दिता है, इस करके इन्हां दा नाम बाबा तगाणा साहिब जी पै गया। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਰਨ ਤੁਮਹਾਰੀ ਆਏ ਪਾਤਸ਼ਾਹ ਜੀਓ, ਅਸੀਂ ਸ਼ਰਨ ਤੁਮਹਾਰੀ ਆਏ ਪਾਤਸ਼ਾਹ ਜੀਓ। ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਤੋਂ ਤਕਰੀਬਨ 1.5-2 ਕਿਲੋਮੀਟਰ ਦੀ ਦੂਰੀ 'ਤੇ ਇਹ ਸਥਾਨ ਜਿੱਥੇ ਅਸੀਂ ਇਸ ਵਕਤ ਖਲੋਤੇ ਹੈਗੇ ਹਾਂ, ਇਹਦਾ ਨਾਂ ਹੈ ਗੁਰਦੁਆਰਾ ਸ਼੍ਰੀ ਚੈਨ ਸਾਹਿਬ ਜੀ। ਮੇਰੇ ਪਿੱਛੇ ਜਿਹੜੀ ਇਮਾਰਤ ਤੁਸੀਂ ਵੇਖ ਰਹੇ ਹੈਗੇ ਹੋ, ਪੁਰਾਣੇ ਸਮੇਂ ਦੇ ਅੰਦਰ ਗੁਰਦੁਆਰਿਆਂ ਨੂੰ ਗੁਰਦੁਆਰਾ ਨਹੀਂ ਤਾਂ ਧਰਮਸਾਲ ਆਖਿਆ ਜਾਂਦਾ ਸੀਗਾ। ਪਾਕਿਸਤਾਨ ਦੇ ਅੰਦਰ ਜਿੰਨੇ ਵੀ ਗੁਰਦੁਆਰਾ ਸਾਹਿਬ ਬਣੇ ਨੇ ਉਹ ਤਕਰੀਬਨ ਐਸੀ ਆਰਕੀਟੈਕਚਰ ਦਾ ਨਮੂਨਾ ਨੇ। ਗੁਰਦੁਆਰੇ ਦੀ ਪੀਲੀ ਬਿਲਡਿੰਗ ਦੇ ਉੱਤੇ ਜਿਹੜਾ ਛੋਟਾ ਜਿਹਾ ਚਿੱਟੇ ਰੰਗ ਦਾ ਗੁੰਬਦ ਬਣਾਇਆ ਗਿਆ ਹੈਗਾ, ਇਹ ਬਾਅਦ ਵਿੱਚ ਬਣਿਆ ਹੈ, ਪੁਰਾਣੀ ਬਿਲਡਿੰਗ ਇਸ ਜਿਹੜੀ ਪੀਲੇ ਰੰਗ ਦੀ ਬਣੀ ਹੈ, ਐਸੀ ਪ੍ਰਕਾਰ ਦੀ ਹੁੰਦੀ ਸੀ। ਇਸ ਪੁਰਾਤਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਠੀਕ ਨਾਲ ਇੱਕ ਬਹੁਤ ਸੋਹਣਾ ਵੱਡਾ ਗੁਰਦੁਆਰਾ ਸਾਹਿਬ ਜਿਹਦਾ ਨਿਰਮਾਣ ਕਾਰ ਚੱਲ ਰਿਹਾ ਹੈਗਾ। ਇਹ ਸਥਾਨ ਖੇਮਕਰਨ ਦੀ ਜਿਹੜੀ ਹਵੇਲੀ ਹੈ ਪੁਰਾਣੀ, ਉਹਦੇ ਨਾਲ ਬਿਲਕੁਲ ਲੱਗਦਾ ਪਿਆ ਹੈ। ਆਓ ਅੰਦਰ ਚੱਲ ਕੇ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਅਤੇ ਥੋੜ੍ਹਾ ਬਹੁਤ ਇਤਿਹਾਸ ਜਿਹੜਾ ਹੈ ਇੱਥੇ ਦਾ ਉਹ ਵੀ ਆਪ ਜੀ ਨੂੰ ਦੱਸਣੇ। ਜੋਸ਼ ਹੋ ਗਏ ਦੂਨ ਸਵਾਏ ਪਾਤਸ਼ਾਹ ਜੀਓ, ਜੋਸ਼ ਹੋ ਗਏ ਦੂਨ ਸਵਾਏ ਪਾਤਸ਼ਾਹ ਜੀਓ, ਅਸੀਂ ਸ਼ਰਨ ਤੁਮਹਾਰੀ ਆਏ ਪਾਤਸ਼ਾਹ ਜੀਓ, ਸ਼ਰਨ ਤੁਮਹਾਰੀ ਆਏ ਪਾਤਸ਼ਾਹ ਜੀਓ, ਅਸੀਂ ਸ਼ਰਨ ਤੁਮਹਾਰੀ ਆਏ ਪਾਤਸ਼ਾਹ ਜੀਓ। ਭਾਈ ਚੈਨ ਜੀ ਦੀ ਯਾਦ ਵਿੱਚ ਬਣਿਆ ਹੋਇਆ ਇਹ ਪੁਰਾਤਨ ਸਥਾਨ ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੈਗੇ ਹੋ। ਭਾਈ ਚੈਨ ਜੀ ਦੇ ਬਾਰੇ 'ਚ ਦੱਸਿਆ ਜਾਂਦਾ ਹੈ ਕਿ ਭਾਈ ਚੈਨ ਜੀ ਜਿੱਥੇ ਗੁਰਦੁਆਰਾ ਸ੍ਰੀ ਗੁਰੂਕਸਰ ਸਾਹਿਬ ਹੈ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇ ਸੀਗੇ, ਅਤੇ ਭਾਈ ਚੈਨ ਜੀ ਦਾ ਦਾੜਾ ਬਹੁਤ ਲੰਬਾ ਹੁੰਦਾ ਸੀ ਕਿਉਂਕਿ ਜ਼ਮੀਨ 'ਤੇ ਉਹ ਦਾੜਾ ਸਾਹਿਬ ਨਾ ਲੱਗਣ, ਇਸ ਕਰਕੇ ਉਹਦੀ ਸੇਵਾ ਵਾਸਤੇ ਦੋ ਸਿੰਘ ਨਾਲ ਹੁੰਦੇ ਸੀ ਜਿਹੜਾ ਕਿ ਉਹਨਾਂ ਦੇ ਦਾੜੇ ਨੂੰ ਫੜ ਕੇ ਚੱਲਦੇ ਸੀਗੇ। ਗੁਰੂ ਸਾਹਿਬ ਨਾਲ ਬਹੁਤ ਜੁੜੇ ਹੋਏ ਸੀ ਭਾਈ ਸਾਹਿਬ, ਇਸ ਕਰਕੇ ਉਹਨਾਂ ਦੀ ਯਾਦ 'ਚ ਇਹ ਸਥਾਨ ਬਣਿਆ ਹੋਇਆ ਹੈਗਾ। ਇੱਥੇ ਉਹਨਾਂ ਨੇ ਤਪ ਕੀਤਾ, ਇਹਦੇ ਨਾਲ ਹੀ ਜਿਹੜੀ ਸੋਹਣੀ ਬਿਲਡਿੰਗ ਬਣ ਰਹੀ ਹੈ ਉਸ ਸਥਾਨ ਦੇ ਉੱਤੇ ਕਿਸੇ ਵਕਤ ਇੱਕ ਛੋਟਾ ਜਿਹਾ ਗੁਰਦੁਆਰਾ ਹੁੰਦਾ ਸੀਗਾ, ਅਤੇ ਨਾਲ ਇਹ ਧਰਮਸਾਲ ਜਿਹੜੀ ਪਿੱਛੇ ਬਣੀ ਹੈਗੀ ਇਹ ਸੀਗੀ। ਰਾਏ ਬਹਾਦਰ ਬਿਧੀ ਚੰਦ ਦੇ ਪੁੱਤਰ ਖੇਮ ਕਰਨ ਦੇ ਨਾਂ 'ਤੇ ਵਸਿਆ ਹੋਇਆ ਇਹ ਸ਼ਹਿਰ, ਅਤੇ ਮੇਰੇ ਪਿੱਛੇ ਇਹ ਖੇਮ ਕਰਨ ਦੀ ਪੁਰਾਣੀ ਹਵੇਲੀ ਜਿਹਦੇ ਕਿ ਹੁਣ ਕੁਛ ਖੰਡਰਾਤ ਹੀ ਬਾਕੀ ਰਹਿ ਗਏ ਨੇ। ਇਹ ਉਹ ਸਥਾਨ ਹੈ ਜਿੱਥੇ ਕਿ ਖੇਮ ਕਰਨ ਦੀ ਇੱਕ ਸੋਹਣੀ ਹਵੇਲੀ ਹੁੰਦੀ ਸੀ ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੈਗੇ। ਕਰਦੇ ਜੋ ਮਜਲੂਮਾ ਲਈ ਹਰ ਇੱਕ ਧਰਮ ਦਾ ਆਦਰ ਹੈ। ਅੱਜ ਦੇ ਐਪੀਸੋਡ ਵਿੱਚ ਆਪ ਜੀ ਨੇ ਦਰਸ਼ਨ ਕੀਤੇ 3-3 ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ, ਗੁਰਦੁਆਰਾ ਸ਼੍ਰੀ ਚੈਨ ਸਾਹਿਬ, ਅਤੇ ਗੁਰਦੁਆਰਾ ਸ਼੍ਰੀ ਤਿੰਗਾਣਾ ਸਾਹਿਬ। ਖੇਮ ਕਰਨ ਵਿੱਚ ਇਹ 3 ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਉਪਰੰਤ ਹੁਣ ਅਸੀਂ ਚਾਲੇ ਪਾ ਰਹੇ ਹਾਂ ਅਗਲੇ ਸਥਾਨ ਦੇ ਉੱਤੇ। ਕੱਲ੍ਹ ਆਪ ਜੀ ਨੂੰ ਫਿਰ ਇੱਕ ਨਵੇਂ ਸਥਾਨ 'ਤੇ ਮਿਲਾਂਗੇ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਨਵੇਂ ਇਤਿਹਾਸਿਕ ਗੁਰਦੁਆਰੇ ਦੇ ਨਾਲ। ਤਦ ਤੱਕ ਤੁਸੀਂ ਬਣੇ ਰਹੋ ਅਤੇ ਦੇਖਦੇ ਰਹੋ ਸਾਡੀ ਜਰਨੀ, ਸਪਿਰਚੁਅਲ ਜਰਨੀ ਆਫ ਦਾ ਟਰਬਨ ਟਰੈਵਲਰ ਯਾਤਰਾ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦੀ ਸਿਫਤ ਇਲਾਹੀ ਹੈ ਉਹ ਨਵੀਂ ਪਾਤਸ਼ਾਹੀ ਹੈ, ਜਿਹੜਾ ਹਿੰਦ ਦੀ ਚਾਦਰ ਹੈ ਉਹ ਮੇਰਾ ਤੇਗ ਬਹਾਦਰ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸ੍ਰੀ ਵਾਹਿ।